ਜੀ ਮੇਰਾ ਨਾਮ ਹਰਜਿੰਦਰ ਸਿੰਘ ਪਿੰਡ ਮਲ ਸਿੰਘ ਵਾਲਾ ਜ਼ਿਲ੍ਹਾ ਮਾਨਸਾ। ਮੈਨੂੰ 6 ਮਹੀਨਿਆਂ ਤੋਂ ਰੇਸ਼ੇ ਦੀ ਬਹੁਤ ਦਿੱਕਤ ਸੀਗੀ। ਰੇਸ਼ਾ ਡਿੱਗਦਾ ਸੀਗਾ ਔਰ ਰੇਸ਼ਾ ਡਿੱਗ ਪਈ ਅੰਦਰ ਛਾਤੀ ਦੇ ਉੱਪਰ ਡਿੱਗਦਾ ਤੇ ਫਿਰ ਕਾਫ ਦੀ ਦਿੱਕਤ ਰਹਿੰਦੀ ਸੀ, ਖਾਂਸੀ ਦੀ। ਉਸ ਤੋਂ ਬਾਅਦ ਮੈਨੂੰ ਹੋਰ ਮੈਡੀਸਨ ਲੈਣਾ ਪੈਂਦਾ ਸੀ ਤਾਂ ਮੈਂ ਸਹੀ ਰਹਿੰਦਾ ਸੀ। ਉਸ ਤੋਂ ਬਾਅਦ ਮੈਨੂੰ ਡਾਕਟਰ ਸ਼ਾਰਦਾ ਆਯੁਰਵੇਦ ਦਾ ਪਤਾ ਲੱਗਿਆ, ਬਠਿੰਡੇ ਇਹਨਾਂ ਦੀ ਬ੍ਰਾਂਚ ਹੈ ਅਤੇ ਉੱਥੇ ਜਾ ਕੇ ਮੈਂ ਦਵਾਈ ਲੈਤੀ। ਮੈਨੂੰ 5-7 ਦਿਨਾਂ ਬਾਅਦ ਬਹੁਤ ਵਧੀਆ ਰਿਜ਼ਲਟ ਮਿਲਣਾ ਸ਼ੁਰੂ ਹੋ ਗਿਆ। ਹੁਣ ਮੈਨੂੰ 1 ਮਹੀਨਾ ਹੋ ਗਿਆ, 50% ਰਿਜ਼ਲਟ ਮੈਨੂੰ ਮਿਲਿਆ, ਬਹੁਤ ਅੱਛਾ ਰਿਜ਼ਲਟ ਆਇਆ। ਮੈਂ ਹੁਣ ਦਵਾਈ ਖਾ ਰਿਹਾ ਲਗਾਤਾਰ ਕੰਟੀਨਿਊ ਜੀ, ਇਸ ਕਰਕੇ ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲ ਰਿਹਾ। ਸਤਿ ਸ਼੍ਰੀ ਅਕਾਲ ਜੀ।